अच्छा। जे इन्हां च नुकसान ना होवे ते बंदे नूं सोने दीयां रोटियां खवा सकदा है। बिस्मिल्लाहिर्रहमानिर्रहीम। अस्सलाम वालेकुम नाजरीन। नाजरीन इकराम, आज आपकी मुलाकात करवाई जा रही है एक कम उम्र नौजवान से जिसने बकरियों के इश्क में, बकरियों के शौक में स्कूल छोड़ दिया और गोट फार्मिंग में कामयाबी के झंडे गाड़ दिए और अपने घर का कफील बन चुका है। उमैर अली ने 7 साल कबल सिर्फ 2 देसी बकरियों से ये कारोबार शुरू किया। अब माशाल्लाह 35 के करीब बकरियां हैं। ये हर साल ईद पर बकरे सेल करता है। इसके अलावा बकरियां भी फरोख्त करता है। इस नौजवान के मुताबिक बकरियों का कारोबार इंसान को सोने की रोटियां खिला सकता है अगर इसमें नुकसान ना हो। जी हाँ दोस्तों, सोने चैनल को सब्सक्राइब कर लें। तो चलिए स्टार्ट करते हैं आज का अपना ये इंटरव्यू। अस्सलाम वालेकुम। वालेकुम की नाम अपना? उमैर अली, उमैर भाई इलाका केड़ा है? जिला सियालकोट। जिला सियालकोट, जिंदाबाद। माशाल्लाह कितनियां बकरियां रखियां ने? 35 35। जी। केड़ी नस्ल दियां बकरियां ने? इक्को ही नस्ल सारियां मेरियां देसी ने। सारियां देसी ने जी। क्या बात है। कितने साल हो गए तेनू बकरियां दा काम करदे? तकरीबन 6-7 साल हो गए। 6-7 साल। हाँ, कितनियां बकरियां शुरू कीता हिया? गाँव तो। दो हाँ तो 35 हो गईयां ने। जी इस तरह को बेचदा वटदा भी ने? जी, सेल भी करदा रहा। कितनियां क? बहुत कीतियां ने, बहुत लईयां ने। अच्छा, यानी खरीदो फरोख्त दा काम ही नाल नाल हाँ जारी कीता? चलदा है। तो 5-6 सालां च की नोट कीता क्या था काम है? अच्छा काम, अच्छा काम है। अच्छा काम। स्कूल क्यों नहीं पढ़िया? स्कूल इसके शौक दे जी। बकरी के शौक से? हाँ बकरियां नहीं पसंद है? जी। अब क्या बात है। अच्छा तो फिर ए दस हाँ। कि खासकर तू देसियां दा इंतखाब क्यों कीता? तेनू बकरियां पसंद हैं? मैंने देसियां का इंतखाब तां कीता है, असल सबसे अच्छी है नस्ल ये सब तो चंगी है। जी। किस हवाले नाल? साडे सियालकोट जिले नाल। मतलब ये अच्छी है? जी। दुध ज्यादा दिंदी है, गोश्त ज्यादा करदी की? ये दुध भी ठीक देंदियां ने। जेड़ी होर इलाके दियां बकरियां ने उन्हां दा होर इलाके दा हिसाब है। साडे ਜਿਹੜੀਆਂ ਮੇਰੇ ਪਿੱਛੇ ਆ ਸਾਹਮਣੇ ਲੇਲਾ ਖਲੋਤਾ ਹੈ, ਜ਼ਿਆਦਾ ਸਾਡੇ ਇਲਾਕੇ 'ਚ ਇਹ ਕਲਰ ਚੱਲਦਾ ਹੈ। ठीक है। ਹਾਂ, यानी साडे इलाके च ही कामयाब ने? ਸਾਡੇ ਇਲਾਕੇ 'ਚ ਇਹ ਕਾਮਯਾਬ नहीं ते डैडी भी ते कामयाब है? ਨਹੀਂ। ਡੈਡੀ ਆਜੜੀ ਨਹੀਂ ਲੈਂਦੇ ਨਾ, ਸ਼ਹਿਰੀ ਬੰਦਾ ਪਸੰਦ ਕਰਦਾ ਹੈ। अच्छा ਸ਼ਹਿਰੀ ਚਿੱਟਾ ਵਾਈਟ ਲੇਲਾ ਪਸੰਦ ਕਰੇਗਾ, अच्छा ਬੱਕਰੀਆਂ ਵਾਲਾ ਲੇਲਾ ਤੇ ਜੇ ਬਰਾਊਨ ਪਸੰਦ ਕਰੇਗਾ। अच्छा। ਤੇ ਜ਼ਿਆਦਾ ਤੋਂ ਜ਼ਿਆਦਾ ਕਿੰਨਾ ਦੁੱਧ ਦੇਈ ਜਾਂਦੀ ਹੈ ਦੇਸੀ ਬੱਕਰੀ? ਜ਼ਿਆਦਾ ਬੱਕਰੀ ਜਿਹੜੀ ਦੇਸੀ ਉਹ 5 ਸਿਰ ਤੇ ਜਾਏਗੀ। ਤੇ ਤੁਸੀਂ ਦੁੱਧ ਬੱਚਿਆਂ ਨੂੰ ਪਿਲਾਉਂਦੇ ਹੋ ਜਾਂ ਸੇਲ ਕਰਦੇ ਹੋ? ਬੱਚਿਆਂ ਨੂੰ ਭੁਲਾਉਂਦੇ ਆ, ਸੇਲ ਨਹੀਂ ਕਰਦੇ? ਸੇਲ ਨਹੀਂ ਕਰਦੇ। ਤੇ ਬੱਚੇ ਕਿੰਨੇ ਦਿੰਦੀ ਹੈ? ਬੱਚੇ 2 ਦੇ ਦੀ, ਕੋਈ ਵਿੱਚ 3 ਦੇ ਦੀ, ਕੋਈ 1 ਦੇ ਦੀ। ਤੁਹਾਡੇ ਕੋਲ ਜਿਹੜੀ ਬੱਕਰੀ ਨੇ ਜ਼ਿਆਦਾ ਤੋਂ ਜ਼ਿਆਦਾ ਬੱਚੇ ਦਿੱਤੇ ਨੇ, ਕਿੰਨੇ ਦਿੱਤੇ ਨੇ? 3 ਦਿੱਤੇ ਨੇ। 3 ਤੋਂ ਵੱਧ ਕਿਸੇ ਨਹੀਂ ਦਿੱਤੇ? 3 ਤੋਂ ਵੱਧ ਨਹੀਂ ਦਿੰਦੀ। ਜ਼ਿਆਦਾਤਰ 2 ਹੀ ਦਿੰਦੀਆਂ ਨੇ। ਜ਼ਿਆਦਾਤਰ 2। ठीक है, जबरदस्त। अच्छा ए दस के बकरियां ਤੁਹਾਡੇ ਕੋਲ ਖਰੀਦਦਾ ਕੌਣ ਹੈ? ਸਾਡੇ ਕੋਲ ਐਸੇ ਗਾਉਂ ਦੇ ਵਿੱਚੋਂ ਕੋਈ ਆ ਜੇ, ਸ਼ਹਿਰੋਂ ਕੋਈ ਬੰਦਾ ਆ ਜੇ, ਆਜੜੀ ਆ ਜੇ, ਐਸੇ ਵੀ ਫਰੋਖਤ ਕਰ ਦਿੰਦੇ ਹੋ। ਤੇ ਬੱਕਰੇ ਜਿਹੜੇ ਨੇ ਉਹ ਕਸਾਈਆਂ ਨੂੰ ਦਿੰਦੇ ਹੋ ਜਾਂ ਈਦ ਤੇ ਦਿੰਦੇ ਹੋ? ਅਸੀਂ ਕੁਰਬਾਨੀ ਤੇ ਦਿੰਨੇ ਆ ਬੱਕਰੇ। ਈਦ ਤੇ ਯਾਨੀ ਕਿ ਵੱਡੀ ਈਦ ਤੇ? ਜੀ। ਸਾਲ ਚ ਕਿੰਨੇ ਕੁ ਬੱਕਰੇ ਤੁਸੀਂ ਸੇਲ ਕਰ ਲੈਂਦੇ ਹੋ? ਕਿਸੇ ਸਾਲ ਜ਼ਿਆਦਾ ਹੁੰਦੇ ਨੇ, 10 ਵੀ ਹੋ ਜਾਂਦੇ ਨੇ, 20 ਵੀ ਹੋ ਜਾਂਦੇ ਨੇ। ਕਿਸੇ ਸਾਲ 2 ਵੀ ਹੁੰਦੇ ਨੇ, 3 ਵੀ ਹੁੰਦੇ ਨੇ। ਕਿਸੇ ਸਾਲ ਕੋਈ ਵੀ ਨਹੀਂ ਹੁੰਦਾ। ਪਿਛਲੇ ਸਾਲ ਕਿੰਨੇ ਹਨ? ਪਿਛਲੇ ਸਾਲ ਮੇਰੇ ਕੋਲ ਲੈ ਲਏ ਹਨ 8। ਤੇ ਜ਼ਿਆਦਾ ਤੋਂ ਜ਼ਿਆਦਾ ਕਿੰਨਾ ਮਹਿੰਗਾ ਵਿਕਿਆ? ਨਹੀਂ, ਤੂੰ ਮੈਂ- 35 ਤੋਂ 70 ਦੇ ਦਰਮਿਆਨ ਵਿਕ ਦਿੰਦਾ? ਹਾਂ, ਮੈਂ ਥੱਲੇ ਕੋਈ ਨਹੀਂ ਵੇਚ। ਜ਼ਬਰਦਸਤ। ਜਿਹੜਾ 70,000 ਦਾ ਵੇਚਿਆ ਸੀ ਉਹਦੀ ਕਿੰਨੀ ਉਮਰ ਸੀ ਤੇ ਜਿਹੜਾ 35,000 ਦਾ ਵੇਚਿਆ ਉਹਦੀ ਕਿੰਨੀ ਉਮਰ ਸੀ? ਜਿਹੜਾ 70,000 ਦਾ ਵੇਚਿਆ ਸੀ ਉਹ ਸੀ ਇੱਕ ਲੇਲਾ ਪੁਰਾਣਾ, ਤਕਰੀਬਨ ਉਹਦੀ 3 ਸਾਲ ਉਮਰ ਸੀ। ਠੀਕ ਹੈ। ਜਿਹੜਾ 35,000 ਦਾ ਵੇਚਿਆ ਸੀ ਉਹ ਦੋਂਦਾ ਸੀ। ਠੀਕ ਤੇ ਉਹਦੀ ਉਮਰ ਕਿੰਨੀ ਸੀ? 1.25 ਸਾਲ। 1.25 ਸਾਲ? ਜੀ। ਯਾਨੀ 1.25 ਸਾਲ ਦਾ 35-40,000 ਦਾ ਸੇਲ ਹੋ ਜਾਂਦਾ ਹੈ। ਆਹ, ਤੇ ਕਿਹੜੀ ਜਗ੍ਹਾ ਸੇਲ ਕੀਤੇ ਹਜੇ? ਇਹ ਸਾਹਮਣੇ ਹਾਲ ਖੜ ਕੇ ਮੰਡੀ ਚਾਂਦ ਰਾਤੀ। ਸਾਰੇ? ਸਾਰੇ ਕੁਝ ਗਾਉਂ ਮੈਂ ਕੀਤੇ। 2 ਬੱਚੇ ਸਨ ਵੱਡੇ, ਇੱਕ ਵੱਡਾ ਤੇ ਇੱਕ 35,000 ਦਾ ਵੇਚਿਆ ਸੀ, ਇੱਕ 70,000 ਦਾ ਵੇਚਿਆ ਸੀ। ਉਹ ਮੰਡੀ ਖੜ ਕੇ ਵੇਚਿਆ ਸੀ। ਤੇ ਇਸ ਟਾਈਮ ਤੁਹਾਡੇ ਕੋਲ ਟੋਟਲ 35 ਜਾਨਵਰ ਨੇ? ਟੋਟਲ 35 ਜਾਨਵਰ ਨੇ। ਤੇ ਬੱਕਰੀਆਂ ਵੀ ਸੇਲ ਕਰਦੇ ਹੋ ਕਿ ਸਿਰਫ ਲੇਲੀ ਸੇਲ ਕਰਦੇ ਹੋ? ਬੱਕਰੀਆਂ ਜੇ ਕੋ ਰੱਖਣ ਵਾਲਾ ਲਵੇ ਤੇ ਫੇਰ ਸੇਲ ਕਰਨੇ ਆ, ਕਸਾਈ ਵਗੈਰਾ ਆਵੇ ਤੇ ਨਹੀਂ ਸੇਲ ਕਰਦੇ। ਕੀ ਬਾਤ ਹੈ। ਯਾਨੀ ਜਿਹੜਾ ਪਿਆਰ ਕਰੇ ਬੱਕਰੀਆਂ ਨਾਲ ਜੀ, ਜਿੰਨੀ ਤੁਸੀਂ ਕਰਦੇ ਉਸ ਹੋ? ਨੂੰ ਦੇਈ ਦੀ। ਕਸਾਈਆਂ ਨੂੰ ਤਾਂ ਨਹੀਂ ਦੇਈ ਦੀ। ਕਸਾਈ ਜਿਹੜੇ ਨੇ ਜਾਂਦੇ ਆ ਇਹਨੂੰ ਗੋਡੇ ਹੇਠ ਦੇਣ ਤਾਂ ਆਪਣੇ ਦਿਲ ਨੂੰ ਬੜਾ ਦੁੱਖ ਹੁੰਦਾ। ਕੀ ਬਾਤ ਹੈ। ਇਸ਼ਕ ਹੈ ਨਾ? ਹਾਂ, ਜ਼ਬਰਦਸਤ ਹੋ ਗਿਆ। ਤੇ 35 ਜਾਨਵਰਾਂ ਵਾਸਤੇ ਉਹ ਜਿਹੜਾ ਤੁਸੀਂ ਸ਼ੈੱਡ ਬਣਾਇਆ, ਕਮਰਾ ਬਣਾਇਆ, ਉਹ ਕਿੰਨੇ ਮਰਲੇ ਦਾ ਹੈ? 10 ਮਰਲੇ ਚ। 10 ਮਰਲੇ ਚ ਕਿੰਨੀਆਂ ਆਈ ਜਾਂਦੀਆਂ ਨੇ? 10 ਮਰਲੇ ਚ
200 ਭਾਰੂ ਆ ਜਾਂਦਾ ਸਕੂਨ ਨਾਲ। ਸਕੂਨ ਨਾਲ ਈਜ਼ੀ ਤੇ ਅੱਜ ਕੱਲ ਸਰਦੀ, ਇਹਨਾਂ ਨੂੰ ਸਰਦੀ ਨਹੀਂ ਲੱਗਦੀ? ਸਰਦੀ ਦੇ ਵਿੱਚ ਇਹਨਾਂ ਮਿੱਠਾ ਤੇਲ ਜੇ ਉਹ ਗੁੜ ਵਗੈਰਾ ਇਹਨਾਂ ਨੂੰ ਇਸਤੇਮਾਲ ਕਰਦੇ ਆ ਰਵੀ ਦਾ, ਇਸ ਵਾਸਤੇ ਕੰਮ ਲੱਗਦੀ ਹੈ। ਅੱਛਾ, ਕਿੰਨੇ ਚਿਰ ਬਾਅਦ ਕਿੰਨਾ ਕਰਦੇ ਹੋ? ਜੀ ਇਹਨਾਂ ਨੂੰ ਸਿਆਲ ਚੜ ਪਿਆ, ਇਹਨਾਂ ਵਾਸਤੇ ਲੈਣਾ ਜੌਂ ਵਗੈਰਾ ਲੈ ਕੇ ਉਹਦੇ ਵਿੱਚ 5-10 ਕਿਲੋ ਮਿੱਠਾ ਤੇਲ, 3-4 ਕਿਲੋ ਦੇਸੀ ਘਿਓ ਵਿੱਚ ਡਾਲਟਾ ਵੀ ਪਾ ਕੇ ਤਕਰੀਬਨ 20-25 ਕਿਲੋ ਮਾਲ ਬਣਾਉਣਾ, ਜਿਹੜਾ 10-15 ਦਿਨ ਇਹਨਾਂ ਦੇ ਅੰਦਰ ਲਾ ਦੇਣਾ। ਠੀਕ ਹੈ, ਲਾਂਦੇ ਕਿਸ ਤਰ੍ਹਾਂ ਹੋ ਇਹਨਾਂ ਨੂੰ ਜ਼ੁਬਾਨ ਇਹਨਾਂ ਦੀ ਫੜੀ ਦੀ ਮੂੰਹ ਵਿੱਚ ਡਾਲ ਦੇਈਦਾ। ਮਿੱਠੇ ਤੇਲ ਤੋਂ ਕੀ ਮੁਰਾਦ ਲੈਂਦੇ ਹੋ? ਕਿਹੜਾ ਤੇਲ ਕਹਿੰਦੇ ਹੋ? ਮਿੱਠਾ ਤੇਲ ਇਹ ਵੀ ਜਿਹੜਾ ਡੰਗਰਾਂ ਨੂੰ ਭੈਂਸਾਂ ਨੂੰ ਦੇਈਦਾ, ਇਹ ਵੇ ਸਰੋਂ ਦਾ ਇੱਕ ਉਹ ਨਹੀਂ, ਇਹ ਗਰਮ ਹੀਟ ਰੱਖਦਾ। ਅੱਛਾ, ਗਰਮ ਹੁੰਦਾ ਹੈ ਜੀ। ਸਰੋਂ ਦਾ ਠੰਡਾ ਹੁੰਦਾ ਹੈ? ਸਰੋਂ ਦਾ ਠੰਡਾ ਹੁੰਦਾ ਗਰਮੀਆਂ ਵਿੱਚ। ਤੇ ਅੱਜ ਕੱਲ ਇਹਨਾਂ ਦੀ ਕੀ ਰੂਟੀਨ ਰੱਖੀ ਹੈ ਸਰਦੀਆਂ ਦੇ ਮੌਸਮ ਵਿੱਚ? ਸਰਦੀਆਂ ਦੀ ਇਹਨਾਂ ਦੀ ਟ੍ਰੇਨ ਇਹ ਵੇ, ਇਧਰੋਂ ਬਾਹਰੋਂ ਲੱਭ ਜੇ ਚਾਰਾ ਪਿੱਪਲ ਵਗੈਰਾ ਨਾ ਲੱਭੇ ਤਾਂ ਘਰ ਜਾ ਕੇ ਇਹਨਾਂ ਨੂੰ ਤੇਲ ਉਰਾ ਪੂਰਾ ਛਟਾਲਾ ਵਗੈਰਾ ਜੋ ਵੀ ਫਸਲ ਹੋਵੇ ਜਿਸ ਮੌਸਮ ਉਹ ਪਾਈ ਦੀ ਹੈ। ਤੇ ਕੋਈ ਦਾਣੇ ਉਹ ਜਿਹੜਾ ਗੁੜ ਦਾਣੇ ਵਗੈਰਾ ਵੀ? ਸਭ ਕੁਝ ਕਰੀਦਾ। ਤੇ ਰੋਜ਼ਾਨਾ ਇਹਨਾਂ ਨੂੰ ਕਿੰਨੇ ਘੰਟੇ ਚਾਰਦੇ ਹੋ? ਰੋਜ਼ਾਨਾ ਸਵੇਰ 11 ਵਜੇ ਖੋਲੀ ਦੀਆਂ ਨੇ, ਸ਼ਾਮੀ ਦੀ ਜਾਣ ਤੋਂ ਬਾਅਦ ਖੜੀ ਦੀਆਂ ਨੇ। ਸ਼ਾਮ ਦੀ ਜਾਣ ਤੋਂ ਬਾਅਦ 11 ਵਜੇ ਖੋਲਦੇ ਹੋ ਤੇ ਕੋਈ 5:30-6 ਵਜੇ ਲਾਈ ਜਾਂਦੇ ਹੋ? ਜੀ, ਸ਼ਾਮ ਦੀ ਜਾਣ ਤੋਂ ਬਾਅਦ ਕਈ ਵਾਰ ਤੱਕ ਮੈਂ ਸ਼ਾਮ ਤੱਕ ਵੀ ਮੈਂ ਦੂਰ ਗਿਆ ਹਾਂ ਤਾਂ ਮੈਂ ਉਹਨਾਂ ਵਾਰੀ 6-7 ਘੰਟੇ ਤੁਸੀਂ ਚਾਰਦੇ ਹੋ ਉਹਨਾਂ ਨੂੰ? ਜੀ। ਤੇ ਘਰ ਜਾ ਕੇ ਇਹਨਾਂ ਨੂੰ ਸਟਾਲਾ ਹੋਰ ਕੀ ਪਾਉਂਦੇ ਹੋ? ਤੂੜੀ ਵੀ ਪਾਉਂਦੇ ਹੋ? ਤੂੜੀ ਜੇ ਖਾ ਲੈਣ ਤੇ ਠੀਕ, ਨਹੀਂ ਤੇ ਸਟਾਲਾ ਵਗੈਰਾ ਇਹਨਾਂ ਨੂੰ ਪਾਈਦਾ। ਕਿੰਨਾ ਕੁ ਬਈ ਤਕਰੀਬਨ ਮੇਰੇ 35 ਭਾਰੂ ਨੇ ਨਾ 4 ਪੰਡਾ ਲਾਜ਼ਮਨ ਹੋਣਾ ਚਾਹੀਦਾ ਜਿਹੜਾ ਤੁਸੀਂ ਪਾਣਾ? ਜੀ, ਬਾਹਰੋਂ ਚੁੱਕ ਕੇ ਜਾ ਕੇ ਫਿਰ ਜੇ ਅਗਰ ਚੋ ਚਾਰੀ ਨਾ ਤੇ ਫਿਰ 10-12 ਪੰਡਾ ਹੋਵੇ ਤੇ ਫਿਰ ਆਈ ਜੀ। ਫਿਰ ਰੱਜਦਾ। ਅੱਛਾ, ਤੇ ਸਾਲ ਚ ਕਿੰਨੀ ਕੁ ਤੁਸੀਂ ਇਹਨਾਂ ਕੋਈ ਕਮਾਈ ਕਰ ਲੈਂਦੇ ਹੋ? ਸਾਲ ਚ ਮੇਰੇ ਪਿਛਲੇ ਸਾਲ ਮੇਰੇ ਕੋਲ 70 ਭਾਰੂ ਹਨ, ਜਿਨ੍ਹਾਂ ਵਿੱਚੋਂ 35 ਜਾਂਦੇ ਰਹੇ ਨੇ, 35 ਆ ਤੁਹਾਡੇ ਅੱਗੇ ਮੌਜੂਦ ਨੇ। ਠੀਕ ਹੈ। ਦਿਲ ਚ ਤੇ ਸਾਲ ਵਿੱਚ 3 ਲੱਖ ਦੀ ਕਮਾਈ ਹੋ ਜੇ। ਸਿਆਲ ਚੜੇ ਇਸ ਟਾਈਮ ਉਹ ਜਿਹੜੇ 70 ਭਾਰੂ ਨੇ ਉਹਨਾਂ ਵਿੱਚੋਂ ਜਾਂਦੇ ਰਹਿਣ ਉਹ 35 ਲੱਖ, 35 ਦਾ ਜਿਹੜਾ ਭਾਰੂ ਨੂੰ 3 ਲੱਖ ਦੇ ਫਿਰ ਦਿਲ ਚ ਤੇ ਲਿਆਉਣੇ ਪੈ ਜਾ। ਠੀਕ ਹੈ, ਯਾਨੀ ਕਦੀ ਖਰੀਦਣੇ ਪੈ ਜਾਂਦੇ ਨੇ, ਕਦੀ ਆਮਦਨ ਕਰਨੀ ਵੀ ਪੈ ਜਾਂਦੀ। ਖੁਦਾ ਨਾ ਹਸਤਾ ਕਦੀ ਬੱਕਰੀਆਂ ਨੁਕਸਾਨ ਵੀ ਹੋਈਆਂ ਨੇ? ਬਹੁਤ ਹੋਈਆਂ ਨੇ ਮੇਰੀਆਂ। ਕਿਸ ਤਰ੍ਹਾਂ? ਮੇਰੀਆਂ ਪਿਛਲੇ ਸਾਲ 35 ਬੱਕਰੀਆਂ ਵੱਡੀਆਂ ਹੋਈਆਂ ਹਨ ਨੁਕਸਾਨ। 40 ਜਿਹੜੇ ਨੇ ਛੋਟੇ ਮੇਰੇ ਜਾਂ ਸਨ, ਜਿਹੜੇ ਉਹ ਗਏ ਸਨ। ਨਹੀਂ, ਹਰ ਸਾਲ ਹੀ ਨਹੀਂ ਨੁਕਸਾਨ ਹੁੰਦੀਆਂ ਜਾਂ ਕਦੀ ਇੱਕ ਕਦੀ? ਸਾਲ ਛੱਡ ਕੇ ਇੱਕ ਸਾਲ ਹੁੰਦੀਆਂ। ਜਿਸ ਸਾਲ ਇਧਰ ਪਾਣੀ ਫਿਰੇ, ਪਾਣੀ ਵਾਲੀ ਜਗ੍ਹਾ ਚਾਰੀਏ, ਫਿਰ ਨੁਕਸਾਨ ਜ਼ਿਆਦਾ ਹੁੰਦਾ। ਯਾਨੀ ਸਲਾਬ ਵਾਲੀ ਜਗ੍ਹਾ ਤੇ ਨਹੀਂ ਝਾੜਨਾ ਚਾਹੀਦਾ? ਨਹੀਂ ਝਾੜਨਾ ਚਾਹੀਦਾ। ਤੇ ਜੇ ਜਗ੍ਹਾ ਹੀ ਆਵੇ ਤੇ ਫਿਰ ਉੱਥੇ ਹੀ ਝਾੜ ਲੈਣਾ? ਨਹੀਂ, ਹਾਂ। ਸਲਾਬ ਵਾਇਆ ਵਗੈਰਾ ਜਿਹੜਾ ਇਹਦੇ ਪਰਾਂ ਪਿੰਡ ਵਾਲ ਫਿਰੇ ਆ, ਅਸੀਂ ਪਿੰਡ ਵਾਲ ਇਹਨਾਂ ਨੂੰ ਚਾਰਦੇ ਨਹੀਂ ਗਾਉਂ ਆਪਣੇ ਚ। ਠੀਕ ਹੈ। ਅੱਛਾ, ਇਹ ਦੱਸੋ ਕਿ ਤੁਸੀਂ ਲੇਲੇ ਜ਼ਿਆਦਾਤਰ ਈਦ ਤੇ ਸੇਲ ਕਰਦੇ ਹੋ? ਈਦ ਤੇ ਈਦ ਤੋਂ ਪਹਿਲੇ ਇਹਨਾਂ ਨੂੰ ਕੋਈ ਮੋਟਾ ਕਰਨ ਵਾਸਤੇ ਕੋਈ ਚੀਜ਼, ਖਾਸ ਚੀਜ਼ ਵੀ ਦਿੰਦੇ ਹੋ? ਕੋਈ ਖਾਸ ਚੀਜ਼ ਨਹੀਂ, ਮਾਵਾਂ ਦਾ ਦੁੱਧ ਪੀਣ ਤੇ ਜਾਨਵਰ ਆਟੋਮੈਟਿਕ ਆਪਣਾ ਵਜ਼ਨ ਚੁੱਕਦਾ। ਤੇ ਜਿਹੜਾ ਵਜ਼ਨ ਨਾ ਚੁੱਕੇ ਉਹਨੂੰ ਕੀ ਪਾਈਏ, ਕੀ ਖਵਾਈਏ ਕਿ ਵਜ਼ਨ ਚੁੱਕੇ? ਉਹਨੂੰ ਦਾਲ ਹੋਣੀ ਚਾਹੀਦੀ ਏ। ਦਾਲ ਦੁੱਧ ਵਿੱਚ ਭਿਓ ਕੇ ਗਰਮੀਆਂ ਚ ਸਰਦੀਆਂ ਚ ਪਾਏ ਜਿਹੜਾ ਉਹ ਬੰਦਾ ਬੇਵਕੂਫ। ਅੱਛਾ, ਉਹ ਪਾ ਕੇ ਦੁੱਧ ਵਿੱਚ ਭਿਓ ਛੜੋ, ਸ਼ਾਮੀ ਸਵੇਰ ਉਹਨਾਂ ਨੂੰ ਪਾਓ, ਇਹ ਮਹੀਨਾ ਖੰਡ ਪਾਓ, ਤੁਹਾਨੂੰ ਜਾਨਵਰ ਆਪਣਾ ਆਪ ਦੱਸਦਾ। ਤੇ ਦਾਲ ਚਣਿਆਂ ਦੀ? ਦਾਲ ਚਣਿਆਂ ਦੀ ਭਿਉਣੀ ਦੁੱਧ ਵਿੱਚ ਹੀ ਹੈ? ਭਿਉਣੀ ਦੁੱਧ ਵਿੱਚ ਜਾਨਵਰ। ਦੁੱਧ ਵੀ ਪਿਲਾਣਾ ਫਿਰ? ਉਹ ਦੁੱਧ ਸਣੇ ਜੇ ਗਿੱਜੇ ਹੋਣ ਤਾਂ ਠੀਕ ਹੈ, ਨਾ ਗਿੱਜੇ ਹੋਣ ਤੇ 1-2 ਡੰਗ ਦਿਓ ਨਾ, ਥੋੜੀ ਥੋੜੀ ਇੰਨੀ ਕੁ ਭਿਓਤੀ ਤੇ ਉਹਨੂੰ ਦੁੱਧ ਵਿੱਚ ਇੰਨਾ ਕੁ ਡੋਬੀ ਉਹ ਇੰਨੀ ਹੋ ਗਈ ਉਹਦੇ ਮੂੰਹ ਚ ਦਿਓ। ਜਦੋਂ ਲੱਗ ਜਾਣ ਫਿਰ ਉਹਨਾਂ ਨੂੰ ਇਹ ਇੱਕ ਪਾ ਦਾਲ ਜਿਹੜੀ ਹੈ ਨਾ ਡੇਲੀ ਭਿਓ ਦਿਓ, ਉਹ ਜਾਨਵਰ ਨੂੰ ਫਿਰ ਨੂੰ ਖਵਾਈ ਦਿਓ। ਜ਼ਬਰਦਸਤ ਜਨਾਬ, ਜ਼ਬਰਦਸਤ। ਤੇ 35 ਜਾਨਵਰਾਂ ਨੂੰ ਕਿੰਨੇ ਬੰਦੇ ਸੰਭਾਲਦੇ ਹੋ? ਅਸੀਂ 2 ਬੰਦੇ ਸੰਭਾਲਦੇ। ਤੇ ਦੂਸਰਾ ਕੋਣ ਹੈ, ਮੁਲਾਜ਼ਮ ਹੈ ਕਿ ਭਾਈ ਹੈ? ਭਾਈ ਹੈ ਵੱਡਾ। ਤੇ 2 ਬੰਦੇ ਕਾਫੀ ਨੇ? ਕਾਫੀ। 2 ਬੰਦੇ ਜ਼ਿਆਦਾ ਤੋਂ ਜ਼ਿਆਦਾ ਕਿੰਨੀਆਂ ਬੱਕਰੀਆਂ ਸੰਭਾਲ ਲੈਂਦੇ ਨੇ? 2 ਬੰਦੇ ਸਾਂਭਣ ਤੇ 100 ਭਾਰੂ ਸੰਭਾਲ ਸਕਦੇ ਨੇ, ਦੁੱਤੇ ਨਹੀਂ। ਅੱਛਾ ਜੀ। ਤੇ ਕੱਲਾ ਬੰਦਾ 35 ਨਹੀਂ ਸੰਭਾਲ ਸਕਦਾ? ਨਹੀਂ ਸੰਭਾਲ ਸਕਦਾ, ਖਾਸ ਕਰਕੇ ਸਰਦੀ 'ਚ। ਉਹ ਕੀ ਵਜ੍ਹਾ? ਸਰਦੀ 'ਚ ਰੁੱਖ ਤੋਂ ਪੱਤਰ ਲਾਣੇ ਨੇ, ਸੌੜੀਆਂ ਜਗ੍ਹਾ, ਰਾਹ ਲੰਘਦੇ ਹਰ ਜਗ੍ਹਾ ਫਸਲ ਬੀਜੀ ਹੈ। ਕਿਧਰੇ ਆਲੂ, ਕਿਧਰੇ ਛਟਾਲਾ, ਕਿਧਰੇ ਗੰਦੂ ਆਂਦੀਆਂ ਸਭ ਵਗੈਰਾ ਬੀਜੀਆਂ ਨੇ। ਐਤਕਾਂ ਇਹ ਬਾਰਿਸ਼ਾਂ ਦੀ ਵਜ੍ਹਾ ਸਾਡੇ ਕਿਧਰੇ ਕੋਈ ਖਤਾ ਪਿਆ ਨਹੀਂ ਤੇ ਕੋਈ ਖਤਾ ਜਾਨੀ ਨਹੀਂ ਪਿਆ। ਠੀਕ ਹੈ। ਸਭ ਸਿਆਲ 'ਚ ਫਸਲਾਂ ਹੁੰਦੀਆਂ। ਠੀਕ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਬੱਕਰੀਆਂ ਥੋੜੀਆਂ ਰੱਖੋ ਜਾਂ ਜ਼ਿਆਦਾ 2 ਬੰਦੇ ਤੁਹਾਡੇ ਕੋਲ ਲਾਜ਼ਮੀ ਹੋਣੇ ਚਾਹੀਦੇ ਨੇ ਜੀ ਜ਼ਬਰਦਸਤ। 10 ਪਰ ਵੀ ਹੋਣ ਤਾਂ 2 ਬੰਦੇ ਲਾਜ਼ਮ ਨੇ। ਠੀਕ ਹੈ ਹਾਂ। ਅਸੀਂ ਤੁਹਾਨੂੰ ਕਾਫੀ ਗੱਲਾਂ ਪੁੱਛੀਆਂ ਨੇ ਕੋਈ ਖਾਸ ਗੱਲ ਹੈ ਜੀ ਜੀ ਇਹ ਜਿਹੜੇ ਇਹਨਾਂ ਦੇ ਛੋਟੇ ਬੱਚੇ ਨੇ ਜੀ। ਉਹਨਾਂ ਨੂੰ ਸਰਦੀ ਤੋਂ ਕਿੰਜ ਬਚਾਉਂਦੇ ਹੋ ਕਿ ਮਰਨ ਨਾ? ਉਹਨਾਂ ਨੂੰ ਸਰਦੀ ਦੇ ਇੰਜ ਬਚਾਣੇ ਆ, ਸ਼ਾਮੀ ਚਮਚੀਆਂ ਨਾਲ ਮਿੱਠਾ ਤੇਲ ਦੇਈਦਾ ਤੇ ਤੇਲ ਦੇ ਕੇ ਤੇ ਫਿਰ ਉਹਨਾਂ ਨੂੰ ਥੱਲੇ ਪਰਾਲੀ ਵਗੈਰਾ ਤੂੜੀ ਪਵਾ ਕੇ ਲਹਿਦਾ ਜਗ੍ਹਾ ਡੱਕੀ ਦਾ ਮਾਵਾਂ ਨਾਲ ਨਹੀਂ ਰੱਖੀਦਾ। ਅੱਛਾ, ਇਹਦੀ ਕੀ ਵਜ੍ਹਾ? ਇਹਦੀ ਵਜ੍ਹਾ ਵੱਖਰੇ ਰਹਿਣਗੇ, ਉੱਤੇ ਕੱਪੜਾ ਵਗੈਰਾ ਉਹਨਾਂ ਨੇ 4 ਚੁਫੇਰੇ ਕੁੱਟਿਆ ਹੋਵੇ ਤਾਂ ਉਹਨਾਂ ਨੂੰ ਹੀਟ ਜਿਸੇ ਆਪੀ ਸੌਣੇ ਉਸ ਜਗ੍ਹਾ ਰੱਖੀ ਦੀ ਜ਼ਿਆਦਾ ਮਿਲੇ। ਅੱਛਾ, ਤੇ ਡੱਕ ਦੇ ਕਿਤੇ ਥੱਲੇ ਕੋਈ ਟੋਕਰਾ ਰੱਖਿਆ ਜੇ? ਜੀ ਨਹੀਂ, ਛੋਟਾ ਜਿਹਾ ਬਣਾ ਕੇ ਨਾ ਜਿਵੇਂ ਕਬੂਤਰਾਂ ਦਾ ਮਿਸਾਲ ਦਾ ਉਹ ਖੁੱਡਾ ਬਣਾਈਦਾ ਜੀ। ਇੰਜ ਬਣਾ ਕੇ ਤੇ ਉਹਦੇ ਵਿੱਚ ਡੱਕ ਛੱਡ, ਫਿਰ ਬਚ ਜਾਂਦੇ ਨੇ। ਫਿਰ ਬਚੇ ਰਹਿੰਦੇ। ਤੇ ਦੁੱਧ ਇਹਨਾਂ ਨੂੰ ਕਿੰਨੇ ਮਹੀਨੇ ਪਿਲਾਉਂਦੇ ਹੋ? ਇਹਨਾਂ ਨੂੰ ਜਿਨ੍ਹਾਂ ਦੀ ਇਹਨਾਂ ਦੀਆਂ ਮਾਵਾਂ ਪਿਆਣ ਉਹਨਾਂ ਚਿਰ ਪਿਲਾਉਂਦੇ ਰਹਿੰਦੇ ਅਸੀਂ। ਅੱਛਾ ਜੀ ਜੇ ਤਕਰੀਬਨ ਹੁਣ ਸਾਲ ਬਾਅਦ ਬੱਕਰੀ ਸੂਵੇ 6-7 ਮਹੀਨੇ ਉਹਨੇ ਦੁੱਧ ਪਿਆਣਾ ਜਾਨ 6-7 ਮਹੀਨਿਆਂ ਬਾਅਦ ਨਾ ਲੱਭੇ ਤੇ ਫਿਰ ਹੈਰਸਲ ਲੈ ਜਾ ਦੀ। ਜ਼ਬਰਦਸਤ। ਅੱਛਾ ਭਾਈ ਬੱਕਰੀਆਂ ਦੇ ਹਵਾਲੇ ਨਾਲ ਕੋਈ ਹੋਰ ਖਾਸ ਗੱਲ ਦੱਸੋ ਹੋਰ ਖਾਸ ਗੱਲ ਇਹ ਵੇ ਇਹ ਇਲਾਕਾ ਸਾਡਾ ਸਿਆਲਕੋਟ ਜਿਹੜਾ ਨਾ ਹਾਂ ਇੱਥੇ ਅੱਗੇ ਵਡੇਰੇ ਜਿਹੜੇ ਲੰਘ ਗਏ ਨੇ ਹਾਂ ਉਹਨਾਂ ਦੀ ਗੱਲ ਹੋ ਸੀ ਹੁਣ ਜਿਹੜੇ ਬੰਨੇ ਦੇ ਚੜੀਏ ਨਾ ਹਾਂ। ਪਹਿਲਾਂ ਉਹਨੇ ਵਾਹ ਇਹ ਮਾਰਨੀ ਹੈ ਮੇਰੇ ਕੋਲ ਪੱਠੇ ਕੋਨੀ ਨਾ ਪਰਾਂ ਛੁਰੀ ਫੇਰ ਠੀਕ ਹੈ ਤੇ ਕਿੰਨੀ ਗੁੱਸਾ ਲੱਗਿਆ ਦਾ ਰੱਖਣ ਵਾਲੇ ਨੇ। ਨਹੀਂ ਮੁਨਾਫੇ ਦੇ ਹਵਾਲੇ ਨਾਲ ਇਹ ਮੱਝਾਂ ਨਾਲੋਂ ਚੰਗਾ ਹੈ ਗਾਈਆਂ ਨਾਲੋਂ ਚੰਗਾ ਮੱਝਾਂ ਹੈ? ਨਾਲੋਂ ਮੁਨਾਫੇ ਦੇ ਵਾਲੇ ਇਹ ਚੰਗਾ ਵੀ ਏ ਅੱਛਾ। ਜੇ ਇਹਨਾਂ ਚ ਨੁਕਸਾਨ ਨਾ ਹੋਵੇ ਤੇ ਬੰਦੇ ਨੂੰ ਸੋਨੇ ਦੀਆਂ ਰੋਟੀਆਂ ਕੋਈ ਦੱਸੋਗੇ ਦਵਾਈ ਟੀਕਾ ਇਹਨਾਂ ਜੇ ਬੁਖਾਰ ਹੋ ਜੇ 5 ਗ੍ਰਾਮ ਟੀਕਾ ਲਾਓ ਜਾਂ ਇੱਕ ਸਿਫਰ ਟੀਕਾ ਇਹ ਲੈ ਆਵੋ ਕਿਰਮਾਲੀ ਦਵਾ